हो गया झूठ की पीती है वो आया टकाई तो कर ला हूँ बाबा जी की चक्कर है की गल है यूनियन दे बोल नहीं रहा इधर कोई यूनियन दे कोई नहीं बोल रहा इधर कुछ ना ये ऊपर चढ़ा बंदा हाँ यूनियन दे नहीं बोल रहे कुछ इन्हों ना यूनियन अपनी यूनियन का बंदा है भारत यूनियन का यूनियन वास्ते कह रहे हाँ हैं हाँ ते की कहते छाल मारनी है मैं आओ बस क्यों बिजरना बहाल ਤੁਸੀਂ ਦਫ਼ਤਰ 'ਚ ਨਹੀਂ ਆ ਸਕਦੇ ਔਰੇ ਗੱਲ ਕਰ ਲਓ ਇੱਥੇ ਇਹ ਟਰੱਕ ਯੂਨੀਅਨ ਦੇਖੋ ਭੁੱਖੇ ਮਰ ਰਹੇ ਇਸ ਟਾਈਮ ਚਲੋ ਇਹ ਨੌਜਵਾਨ ਦਾ ਇੱਕ ਹੈਗੀ ਚਲੋ ਉੱਪਰ ਚੜ ਗਿਆ ਇਹ ਨਹੀਂ ਹੈ ਕਿ ਬਈ ਤੁਸੀਂ ਉੱਪਰ ਇੰਨੇ ਘੰਟੇ ਰਹੋ ਆਪਣਾ ਭਾਸ਼ਣ ਦਿਓ ਆ ਜਾਓ ਥੱਲੇ ਠੀਕ ਹੈ ਮੰਨਣੇ ਦੀ ਤੇ ਲੋੜ ਹੈ ਨਹੀਂ ਭਾਈ ਟਰੱਕ ਯੂਨੀਅਨ ਦੇ ਇਹੋ ਜਿਹੇ ਬੰਦੇ ਇਹੋ ਜਿਹਾ ਮਰ ਜਾਣਗੇ ਅਸੀਂ ਕਿੱਥੇ ਜਾਵਾਂਗੇ ਇੱਥੇ ਗੱਲ ਕਰ ਲਓ ਯੂਨੀਅਨ 'ਚ ਬੜੀ ਯੂਨੀਅਨ ਹੈ ਪਟਿਆਲਾ ਯੂਨੀਅਨ ਪੂਰੇ ਪੰਜਾਬ ਦੇ ਵਿੱਚ ਪੂਰੇ ਹਿੰਦੁਸਤਾਨ ਦੀ ਯੂਨੀਅਨ ਦੇ ਵਿੱਚ ਇਹਦੇ ਸਾਈਨ ਚੱਲਦੇ ਆ ਪਟਿਆਲਾ ਯੂਨੀਅਨ ਦੇ ਇੰਸ਼ੋਰੈਂਸ ਵਾਲੇ ਪੈਸੇ ਮੰਗਦੇ ਆ ਗੱਡੀਆਂ ਖੜ ਗਈ ਹੁਣ ਹੋਊਗਾ ਹੱਲ ਬਾਬਾ ਜੀ ਜਿਸ ਕੰਪਨੀ 'ਚ ਮੈਂ ਸੀਗਾ ਉਦੋਂ ਮੈਂ ਵਧੀਆ ਸੀ ਇੱਥੇ ਕਿੱਥੇ ਠੀਕ ਸੀ ਹੁਣ 4 ਚੱਕਰ ਲਾ ਕੇ ਆਇਆ ਮੈਂ ਲਖਨਊ ਦੇ ਠੀਕ ਉਹਦੇ ਵਧੀਆ ਉਧਰੋਂ ਗਿਆ ਬਦਾयूं ਹੋ ਕੇ ਜੇ ਆਪਾਂ ਮੁਰਾਦਾਬਾਦ ਤੋਂ ਲਖਨਊ ਸਿੱਧੇ ਜਾਈਏ ਨਾ 3200 रुपया हर ट्रांसपोर्टर खर्चे ਨੂੰ ਪਾ ਰਿਹਾ ਉਹ ਲੋਕ ਡਰਾਈਵਰ ਇਹ ਮਾਲਿਕ ਨੂੰ ਤਾਂ ਪਤਾ ਕਿੱਧਰ ਨੂੰ ਜਾ ਰਹੀ ਗੱਡੀ ਹੁਣ ਮਾਲਿਕ ਉੱਥੇ ਕੌਣ ਛੱਡ ਰਿਹਾ ਉੱਥੇ ਤੇਲ ਛੱਡ ਰਿਹਾ ਜੇ ਬਾਈ ਦੀ ਵੇ ਹੁਣ ਟੋਲ ਟੈਕਸ ਮਹਿੰਗਾ ਪੜ ਰਿਹਾ ਤੇਲ ਮਹਿੰਗਾ ਨਹੀਂ ਪੜ ਰਿਹਾ ਤੇਲ ਤੇ ਬੜਾ ਖਾਂਦੀ ਹੈ ਇੱਕ ਹੋਰ ਹੈ ਵਿੱਚ ਰਸਤਾ 2 ਟੋਲ ਟੈਕਸ ਇੱਕ ਬਚਦਾ ਉਹਦੇ 'ਚ ਸ਼ਾਹਜਹਾਂਪੁਰ ਆ ਜਾਓ ਉਹ ਸਾਲਾ 4 ਲਾਈਨ ਆ ਬੜਾ ਪਰ ਉਹਦੇ 'ਚ ਚੱਲ ਇਹ ਕਿ ਫਿਰ ਆਉਣਾ ਪੈਂਦਾ ਹੈ ਉਹਦੇ 'ਚ ਖਰਚੇ 'ਚ ਉਹਨੂੰ ਫਿਰ ਬਦਾयूं ਹੋ ਕੇ ਆਉਂਦੇ ਸਾਰੇ ਉੱਥੇ ਤਾਂ ਜਾਂਦਾ ਹੈ ਪਟਿਆਲੀ ਯੂਨੀਅਨ 'ਚ ਮਾਲ ਪੇਪਰ ਜਾਂਦਾ ਹੁਣ ਉਹ ਮੈਂ ਨਾਮ ਭੁੱਲ ਗਿਆ ਉਹਦਾ ਬੁਲਾਰੀ ਬੁਲਾਰੀ ਦਾ ਮਾਲ ਬੋਲਦਾ ਨਾ ਬੁਲਾਰੀ ਦੀ ਜਿਹੜੀ ਗੱਡੀ ਪਟਿਆਲੀ ਯੂਨੀਅਨ ਦੀ ਬੁਲਾਰੀ ਜਾਏਗੀ ਨਾ उस रोड ते पहले किसी टाइम 2000 ਤੋਂ ਪਹਿਲੇ ਨਾ ਉਧਰ ਕੋਈ ਨਹੀਂ ਆਂਦਾ ਸੀ ਪਿੰਡ ਵਾਲੇ ਜਿਹੜਾ ਵੀ ਆਂਦਾ ਸੀ ਨਾ ਉਹ ਸੁੱਕਾ ਨਹੀਂ ਜਾਂਦਾ ਸੀ ਆਂਦਾ ਹੀ ਨਹੀਂ ਸੀ ਸੁੱਕਾ ਕਿੱਥੋਂ ਜਾਏਗਾ ਹੁਣ ਉਧਰ ਸਾਰੀ ਜਿੰਨੀ ਵੀ ਹਿੰਦੁਸਤਾਨ ਦੀ ਟਰਾਂਸਪੋਰਟ ਯੂਨੀਅਨ ਹੈ ਨਾ ਹੁਣ ਰੋਡ ਬਣਾ ਲਿਆ ਰੋਡ ਹੋ ਜਿਹਾ ਸ਼ਾਹਜਹਾਂਪੁਰ ਤੋਂ ਅੱਗੇ ਸੀਤਾਪੁਰ ਲਖਨਊ ਤੱਕ ਕਿ 100 ਵਾਰੀ ਥੱਲੇ ਉੱਪਰ ਥੱਲੇ ਚੜਾਣੀ ਪੈਂਦੀ ਗੱਡੀ ਮਾਲਿਕ ਕਿੱਥੋਂ ਦੇ ਸ਼ੁਕਰ ਕਰ ਅੰਡਰ ਲੋਡ ਮਾਲ ਹੈ ਵਧੀਆ ਰੇਟ ਮਿਲਿਆ ਇਹਨਾਂ ਨੂੰ ਕਹਿਣਾ ਚਾਹੀਦਾ ਹੁਣ ਪਟਿਆਲੇ ਯੂਨੀਅਨ ਦੀ ਗੱਡੀਆਂ ਕੈਥਲ ਚਲੀ ਗਈ ਕਿਉਂ ਗਈ ਬਈ ਕੈਥਲ 'ਚ ਗੱਡੀਆਂ ਨਹੀਂ ਸੀ ਆ ਸੀਜ਼ਨ ਨਹੀਂ ਢੋਂਦੇ ਸੀ ਉੱਥੇ ਪਟਿਆਲੇ ਦੀ ਗਈ ਉੱਥੇ ਸੇਬ ਵਾਸਤੇ ਜਾਓ ਤੁਸੀਂ ਹੁਣ ਹਿਮਾਚਲ 'ਚ ਸੇਬ ਚੱਲਦਾ ਟੈਕਸ ਵੀ ਫ੍ਰੀ ਹੈ ਸੇਬ ਵਾਸਤੇ ਤਾਂ ਸਾਨੂੰ ਬਾਹਰ ਤੋਂ ਲੈਣੀ ਪੈਂਦੀ ਹੈ ਗੱਡੀ ਪਟਿਆਲੇ ਯੂਨੀਅਨ ਜਦੋਂ ਉੱਥੇ ਕਬਜ਼ਾ ਕਰੋ ਤੁਹਾਡੇ ਉੱਪਰ ਚੜ੍ਹਨੇ ਦੀ ਤੇ ਲੋੜ ਹੈ ਨਹੀਂ ਭਾਈ ਥੱਲੇ ਆ ਜਾਓ यूनियन की पुकार होती है घंटे तो पहले अपनी घोषणा कर जो यूनियन एक्शन लेंदी है तो ठीक है नहीं तो भाई ऊपर छाल मार के तो कोई फायदा है नहीं भाई फिर तो साड़ी ट्रांसपोर्ट ही तो ड्राइवर तो भुखे मर जाए लेबर वाले मालिका की किश्त नहीं जाने मोदी सरकार ने हूँ आ गई ना ये मोदी सरकार बाबा जी मैं तुम दसा जिस दिन इन्होंने शपथ ले ली पक्की मोहर लानी इन्होंने कि आज के बाद हिंदुस्तान का कोई भी राष्ट्रपति प्रधानमंत्री नहीं होगा जिमें बाहरली कंट्री च हो गया हूँ चीन वाले ने ला ली पक्की मोहर उन्हें तक इलैक्शन ही नहीं होने हूँ किम जोंग भी तो उत्तर कोरिया च बाबा जी साढ़े बार भी तो असी भुखे मारे और इस टाइम लोग तो कई AC च बैठे अंदर असी की कसूर कर लिया पर मरने की लोड़ है नहीं है थले आनी लो थले गल करो मैं अंदर जाऊँगी
और क्या वाला और ठीक है ਉੱਪਰ ਕਿਉਂ ਨਹੀਂ ਜਾਂਦੇ मरना क्यों नहीं जब ਸਿੰਗਾਪੁਰ ਸੋ ਦੇਖਿਆ ਕੀ ਹੋਇਆ ਸੀ ਸ਼ਾਮਲੀ कितने ਸ਼ਾਮਲੀ ये हाँ डब्बा ਪੁਲਿਸ ਵਾਲੇ ਨੇ ਵੀ ਹੱਥ ਖੜੇ ਕਰੇ ਲਖਨਊ ਖੜੇ ਸੀ ਅਸੀਂ अच्छा ਸਾਡਾ ਕੀ ਕਸੂਰ ਹੈ ਡਰਾਈਵਰਾਂ ਦਾ ਕਿਉਂ ਨਹੀਂ ਗੱਡੀਆਂ ਚੱਲ ਰਹੀ ਹੈ ਪਟਿਆਲਾ ਯੂਨੀਅਨ ਵਾਹ ਸ਼ਾਬਾਸ਼ ਤੁਹਾਡੀ ਗੱਡੀਆਂ ਕਿ ਥੱਲ ਗਈਆਂ ਮਾਲ ਢੋਣੇ ਵਾਹ ਸਭ ਤੋਂ ਸ਼ਰੀਫ ਪਟਿਆਲਾ ਯੂਨੀਅਨ ਬੋਲਦਾ ਹੀ ਨਹੀਂ ਕੋਈ ਯੂਨੀਅਨ ਦਾ ਪ੍ਰਧਾਨ ਨਹੀਂ ਬੋਲੇਗਾ ਕਿ ਮੈਂ ਬੋਲਾਂਗਾ सही गल आ ਰੋਡ ਤੇ ਤੁਹਾਡੀ ਕੀ ਕਸੂਰ ਹੈ ਤੁਹਾਡਾ ਟੋਲ ਟੈਕਸ ਖਾਇਆ ਜਾਂਦਾ ਪਟਿਆਲਾ ਤੋਂ ਲਖਨਊ ਜਾਂਦੀ ਹੈ ਗੱਡੀ ਪਟਿਆਲੇ ਯੂਨੀਅਨ ਦੇ ਕਿਉਂ ਨਹੀਂ ਬੋਲਦੇ ਪੁਲਿਸ ਵਾਲੇ ਖਾਂਦੇ ਆ ਕਿਹਨੇ ਤੁਸੀਂ ਆਪ ਨਹੀਂ ਜਾਂਦੇ ਬੜੀ ਨਾ ਥੱਲੇ ਆਈ ਮੈਂ ਤੇਰੇ ਨਾਲ ਖੜਾ ਹੈ ਹਿੰਦੁਸਤਾਨ ਦੇ ਵਿੱਚ ਸਰਕਾਰ ਮੇਰੀ ਆਵੇਗੀ ਸਰਕਾਰ ਥੱਲੇ ਉਤਰੀ ਮੈਂ ਤੇਰੇ ਬੱਚੇ ਪਾਲੇਗਾ ਥੱਲੇ ਨਾ ਉਤਰੀ ਜੇ ਮਾਂ ਦਾ ਲਾਲ ਹੈ ਹਿੰਦੁਸਤਾਨ ਦਾ ਪੁੱਤ ਹੈ ਥੱਲੇ ਨਹੀਂ ਥੱਲੇ ਆ ਗਿਆ ਮੈਂ ਖੜਾ ਤੇਰੀ ਲੱਤਾਂ ਵੱਢਾਂਗਾ ਹਿੰਦੁਸਤਾਨ ਦੇ ਅੰਦਰ ਪਟਿਆਲਾ ਯੂਨੀਅਨ ਦਾ ਟਰਾਂਸਪੋਰਟਰ ਵਿਕ ਗਿਆ ਦਿੱਲੀ ਕੁੱਤੇ ਮੋਦੀ ਕਹਿੰਦਾ 15 ਲੱਖ ਦੇਵਾਂਗਾ ਇੱਕ ਅਫਸਰ ਨੂੰ ਤੇ ਸਿਪਾਹੀ ਨੂੰ ਬਾਕੀ ਦਾ ਤਮਾਸ਼ਾ ਦੇਖਦੇ ਤਮਾਸ਼ਾ ਮੇਰੇ ਭਾਈਓ बुजुर्गों को पेंशन दे मोदी पेंशन टैंकी ते चढ़ रहे कश्मीर च मर रहे मैनू दे दो कश्मीर मैनू इतिहार दे दियो जेड़े मैं सौंपे सी गवर्नमेंट नू मैनू खाने नू दाने ना दे दियो थल्ले आ जा थल्ले सिखा सिंगा थल्ले आ तेरा मरने की उम्र नहीं है थल्ले आ सिखा और सिखों के पीछे जिंदा नहीं है हिंदुस्तान से हिजड़े आजा थल्ले गुरु नानक देव जी धरती चादर बिछा के गए सी राजा महाराजा ने नहीं किया सिंगा तेरे वास्ते ते किले खोल देने किले थल्ले आजा थल्ले यूनियन च चलते 9 बजे यूनियन जाना पैदा 5 बजे लास्ट पुकार होती है ऊपर नहीं चढ़ सकते तारा हो जाए बढ़ेगी ना देखे हो जाए नौजवान है चलेगी तो थले दुआ ही आएगा चादर बिछा देनी है इन्होंने थले आ जाओ रे ओ किसी नू नहीं लगती जेड़े कहंदे ना नानक सुखिया दुखिया संसार अरे मूर्खो नानक तू बड़ा सुखी तो कोई नहीं सिखा देश वास्ते कुर्बानियां की वो भी इंसान सी गए एक कोई शिव जी सीगा जेड़ा दुनिया के ऊपर चल रहा इंसान उदा बम चलेगा ना किम जोंग तू ते मर जाएगा अरे जिका तेरे पंजाब च अनाज होंदा अनाज तो तू कोयले ढोड़े बिहार जा रहा थले आ जाओ रे ਗੱਡੀ ਵਾਲਾ ਹੀ ਹੈ ਜੀ ਗੱਲ ਸੁਣ ਲਓ ਹਾਂਜੀ ਕੋਡ ਆਫ ਕੰਡਕਟ ਲੱਗਾ ਹੋਇਆ ਜੇ ਕੋਈ ਕਿਸੇ ਤਰੀਕੇ ਦੀ ਗਲਤ ਹਰਕਤ ਕਿਸੇ ਨੇ ਕੀਤੀ ਤੇ ਫਿਰ ਐਫ ਆਈ ਆਰ ਹੋਏਗੀ ਸਰ ਜੀ ਇੱਕ ਵਾਰੀ ਦੱਸ ਰਿਕੁਐਸਟ ਹੈ मैं जा सकता जी कोई ना बैठ मैनू गाड़ी दे दिओ मैं लखनऊ तक चलना है लखनऊ तो वापस ਉਹ ਗੱਲ ਸੁਣ ਲਓ इन्हों नू थले बुलाओ ਉਹ ਗੱਲ ਸੁਣ ਲਓ ਗੱਲ ठीक है सर जी ਜੇ ਕਿਸੇ ਨੇ ਕਾਨੂੰਨ ਹੱਥ 'ਚ ਲਿਆ ਤੇ ਐਫ ਆਈ ਆਰ ਲੌਜ ਹੋਣੀ ਮੈਂ ਤੁਹਾਨੂੰ ਬਸ ਇੰਨੀ ਕੀ ਗੱਲ ਹੀ ਦੱਸਣੀ ਹੈ ਆਪਣੇ ਕਾਇਦੇ 'ਚ ਰਹੋ ਤੇ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੂੰ ਧਿਆਨ 'ਚ ਰੱਖਿਓ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਚਲੋ ਆਗੇ चलो कोई ना
ਭਾਈਓ ਮਾਫ ਕਰ ਦਿਓ ਜੇ ਮੈਂ ਗਲਤ ਬੋਲਿਆ, ਮੈਨੂੰ ਅਰੇ ਠੋਕ ਦਿਓ। ਆ ਮਰਨਾ ਤਾਂ ਐ ਵੀ ਆਈ ਆ। ਮੋਦੀ ਜੀ ਕਹਿੰਦੇ ਮੈਨੂੰ ਤਾਂ ਬਨਾਰਸ ਬੁਲਾਇਆ। ਵਾਹ, ਹਿੰਦੂਆਂ ਨੂੰ ਸਾਰੇ ਨੂੰ ਹਰਿਦੁਆਰ ਹੈ। ਥੱਲੇ ਆ ਜਾ ਮੇਰੇ ਭਾਈਆ, ਆਇਆ ਨਾ ਕਰੀ 5 ਵਜੇ ਦੀ ਯੂਨੀਅਨ ਪੁਕਾਰ ਬੰਦ ਕਰਦੇ ਆ ਜਾਓ ਯੂਨੀਅਨ ਵਾਲੋ, ਪੁਕਾਰ ਕਰੋ ਬੰਦ। ਲਖਨਊ ਦਾ ਲੇਟ ਲਾਓ, ਪਟਿਆਲੇ ਯੂਨੀਅਨ 'ਚ ਸਾਰੇ ਡਰਾਈਵਰ ਅਸੀਂ ਜਾਵਾਂਗੇ। ਮੈਂ ਵੀ ਡਰਾਈਵਰ ਭਾਈ ਹੈ, ਪਟਿਆਲੇ ਯੂਨੀਅਨ ਦਾ ਕੰਡਕਟਰ ਹੈ। 92 ਦਾ ਜਦ ਜੱਗੇ ਨੇ ਮੇਰਾ ਸਿਰ ਪਾੜਿਆ ਸੀ ਯੂਨੀਅਨ 'ਚ, 9 ਵਜੇ ਦੀ ਪੁਕਾਰ ਬੰਦ ਕਰਵਾਈ ਸੀ। ਮੈਂ ਉਦੋਂ ਦਾ ਕੰਡਕਟਰ ਹੈ, ਹੁਣ ਤੱਕ ਧੱਕੇ ਖਾ ਰਿਹਾ। ਮੇਰੇ ਮਾਲਿਕ ਭੁੱਖੇ ਮਰ ਰਿਹਾ। ਸੰਧੂ ਫਾਰਮ ਜੇ ਜੋੜੀਆਂ ਸੜਕਾਂ ਵਾਲੇ ਮੰਨੇ ਜਾਂਦੇ ਸੀ 51 65 20 65 26 94 40 75 51 75 ਗੱਡੀਆਂ ਹੀ ਨਹੀਂ ਹੁੰਦੀ ਸੀ। ਉਹ ਕਿੱਥੇ ਗਏ ਮਾਲਿਕ? ਤੁਸੀਂ ਜਾਓ ਘੁੰਮਣੇ ਜਿੱਥੇ ਮਰਜ਼ੀ। ਜਿਹੜਾ ਭੜਕਾ ਰਿਹਾ ਉਹਦੀ ਵੀਡੀਓ ਬਣਾਓ। ਹੈਲੋ ਉਹ ਮੀਡੀਆ, ਤੈਨੂੰ ਵੀ ਮਿਲਦਾ ਮੈਂ ਹੁਣੀ ਉੱਥੇ ਹੀ ਆ ਕੇ। ਰੁਕ ਜਾ ਤੂੰ, ਸਾਲੇ ਉਹ ਭੁੱਖੇ ਮਾਰ ਰਹੇ ਲੋਕਾਂ ਨੂੰ। ਆ ਜਾਓ। ਮੈਨੂੰ ਜਾਣਦੇ ਭਿੰਦਰ ਭਾਜੀ, ਮਨ ਨੰਬਰ ਦੋ ਬਿੱਟੂ ਨਾਮ ਮੇਰਾ, ਉਹਨਾਂ ਨੂੰ ਪੁੱਛ ਲਓ, ਇਹ ਵੀ ਜਾਣਦੇ ਵੀਰ। ਮੋਬਾਈਲ ਨੰਬਰ ਤੁਹਾਡਾ? ਮੇਰਾ WhatsApp ਨੰਬਰ ਹੈ WhatsApp ਨੰਬਰ ਦੇ ਦਿਓ। 89 89 682 682 682 30751 37 51। 99 682 ਹਾਂਜੀ, 37 ਆਪे ਆ ਜਾएंगे इधर पे। ਅੱਛਾ। ਲਾਇਸੈਂਸ ਲਾਇਸੈਂਸ ਨੰਬਰ ਹੈ 117560 PB 11 2007 0। ਅੱਛਾ, ਤੁਹਾਡੀ ਮੇਨ ਮੰਗ ਕੀ ਹੈਗੀ ਹੈ? ਮੇਰੀ ਇੱਕ ਕੋਈ ਮੰਗ ਹੈ ਜੀ, ਜਿਹੜੀ ਵੀ ਟਰਾਂਸਪੋਰਟ, ਜਿਹੜੀ ਜਿੰਨੀ ਵੀ ਗੱਡੀ ਆਣਾ ਹੈ, ਹਾਏ ਹਾਂ ਇਹ ਇੱਥੇ ਉਹਦੇ ਕਰੀ ਕਿਉਂ ਹੈ? ਪਟਿਆਲੇ ਸੀਜ਼ਨ ਨਹੀਂ ਲੱਗ ਰਿਹਾ, ਹਾਂ, ਉਹ ਤਾਂ ਹੈ ਹੀ। ਕੈਥਲ ਕਿਉਂ ਗਈ ਗੱਡੀਆਂ? ਹਾਂ, ਉਹ ਤਾਂ ਹੈ। ਸਾਨੂੰ ਲਖਨਊ ਧੱਕੇ ਖਾਣੇ ਪੈ ਰਹੇ ਜਦੋਂ ਪਟਿਆਲੇ ਕੈਥਲ ਜੁਨੀਅਰ ਵੀ। ਕਿੱਥੇ ਤੋਂ ਤੁਸੀਂ? ਹਾਂਜੀ, ਪਟਿਆਲੇ ਜੁਨੀਅਰ ਕਿੱਥੇ ਤੋਂ? ਮੈਂ ਕੰਡਕਟਰੀ ਡਰਾਈਵਰੀ ਹੋ ਰਹੀ ਕਰੀ ਆ ਸਰ ਜੀ। ਨਹੀਂ, ਹੁਣ ਕਿੱਥੇ ਹੋ ਤੁਸੀਂ? ਹੁਣ ਮੈਂ ਘਰੇ ਹੀ ਆ। ਪਿੰਡ ਕਿਹੜਾ ਤੁਹਾਡਾ? ਸੋਲਰ ਸੁਲਰ ਦੇ ਹੋ? ਆਇਆ ਸ਼ਿਮਲੇ ਦਾ ਮੈਂ ਰਹਿਣੇ ਵਾਲਾ, ਅੱਛਾ। ਚੌਪਾਲ ਦਾ ਸ਼ੰਠਾ ਗਾँव ਹੈ ਮੇਰਾ। ਤੇ ਮੈਂ ਸੁਲਰ ਕਿੱਥੇ ਰਹਿਣਾ ਸੀ? ਆਪਣਾ ਮਕਾਨ ਉੱਥੇ ਕੀ ਹੈ? ਆਪਣਾ ਹੈ ਜੀ, ਕਿੱਥੇਗਾ ਉੱਥੇ ਜਿਹੜਾ? ਮੇਰਾ 131 ਨੰਬਰ ਮਕਾਨ ਹੈ, ਭੂਤ ਕਲੋਨੀ 'ਚ। ਕਿਹੜੀ ਚ? ਭੂਤ ਕਲੋਨੀ, ਭੂਤ ਕਲੋਨੀ ਜਿਹੜੀ ਕਿੱਥੇ? ਕਿ ਗਿਆਨ ਕਲੋਨੀ ਹੈ, ਹਾਂ ਹਾਂ। ਉੱਥੇ ਰਹਿ ਰਿਹਾ। ਕੰਮ ਆਪਾਂ ਨੇ ਸਰਪੰਚ ਨੂੰ ਜਾਣਦੇ ਤੁਸੀਂ ਉਹਨੂੰ, ਟੋਨੀ ਨੂੰ? ਉਹ ਮੈਨੂੰ ਜਾਣਦੇ ਆ, ਅੱਛਾ। ਜਿਹੜੇ ਹੁਣ ਸਰਪੰਚ ਸਾਹਿਬ ਜੀ ਬਣੇ ਨਾ ਇਹਦਾ ਉਹਨਾਂ ਦੇ ਪੱਕਾ ਨਾਮ ਮੈਡਮ ਕੀ ਹੈ? ਪੱਕਾ ਦਾ ਕੱਚਾ ਨਾਮ ਤਾਂ ਬਿੱਟੂ ਹੈ, ਪੱਕਾ ਨਾਮ ਕੀ ਹੈ? ਬਾਈ ਦੇ ਵੇਚ ਜੇ ਤੁਹਾਨੂੰ ਲੋੜ ਪਵੇ ਤੇ ਪੁੱਛ ਸਕਦੇ ਹੋ ਬਈ ਕੋਈ ਦੁਕਾਨ ਦਾ ਚੀਜ਼ ਕਿਹੜਾ। ਮੈਂ ਥੋੜੀ ਗੱਲ ਤਾਂ ਉਹ ਉਹਨੂੰ ਜੇ ਤੁਸੀਂ ਇੱਥੇ ਦੇ ਹੋ ਨਾ, ਨਾ, ਨਾ। ਉਹਨਾਂ ਨੂੰ ਤੁਸੀਂ ਸਾਰੇ ਨੂੰ ਜਾਣਦੇ। ਆਪਾਂ ਨੇ ਦੇਖ ਵੀਡੀਓ ਫੇਸਬੁੱਕ ਤੇ ਚੱਲ ਰਹੀ ਹੈ, ਨਹੀਂ, ਮੈਨੂੰ ਚਾਹ ਨਹੀਂ, ਪੁਲਿਸ ਵਾਲੇ ਅੰਦਰ ਕਰਦੇ। ਉਹਨੇ ਤੂੰ ਇਹਨੂੰ ਬੰਦ ਕਰ ਦੇ। ਠੀਕ ਹੈ, ਗੱਲ ਸੁਣ, ਜਿਹੜਾ ਹੱਕ ਹੁੰਦਾ ਬੰਦਾ, ਠੀਕ ਹੈ ਨਹੀਂ? ਇਹ ਤੇ ਯੂਨੀਅਨ ਬੋਲੇ ਮਹਾਰਾਜ ਜੀ, ਸਾਨੂੰ ਲਖਨਊ ਕਿਉਂ ਜਾਣਾ ਪੈ ਰਿਹਾ ਹੈ? ਦੇਖੋ ਮਾਲਕਾਂ ਨੇ ਇਤਨੀ ਗੱਡੀਆਂ ਤੁਸੀਂ ਪਾਈ ਸਾਰੀ ਖੜੀ ਆ। ਹੋਰ ਪ੍ਰਸ਼ਾਸਨ ਦੀ ਜੋ ਜ਼ਿੰਮੇਵਾਰੀ ਆ ਉਹ ਕਰ ਰਹੀ ਆ ਪੁਲਿਸ। ਆ ਪ੍ਰਸ਼ਾਸਨ ਹੈ ਕਿ ਨਹੀਂ ਹੈ ਸਰ? ਚਲੋ ਇਹ ਤੇ ਆ ਗਏ ਇਹ ਤੇ। ਚਲੋ ਓਕੇ ਸਰ। ਸੁਣੋ, 131 ਨੰਬਰ